بالله من الشيطان الرجيم بسم الله الرحمن الرحيم صلوات باواز بلند الحمد لله رب العالمين الصلاة والسلام على أشرف الأنبياء والمرسلين मिलके सलवात बावाज बलन या साहेब नासने वज़मान अदरिकनी वला तो हलिकनी इमाम नाम ते बाबा जे बलन सलवा इजाजत है मैं एक रुबाई सुनाऊंगा चाहना जनाब बड़ा मुद्दत हो गई है थोड़ा पुराना नौकर खादिम एक रुबाई में पढ़नी है जनाब फिजा सलवातुल्लाह अलैह एक रुबाई पढ़नी है सरकार अली इब्न अल हुसैन तुहानू पता लग वैसे जितू मैं शुरू करना है पुराने अदादार मेरे सामने बैठे सैयद मोमिन जिन्हों की विरासत का नाम ही अदादारी हो समझ गए जिस जा हसना है कदमा दी होंदी है नक्श निगारी पर मैं दन ताज कनू ए खाक फजल जिथ देंदियां रोज बहार जिस जा हसनैन दे कदमां दी होंदी है नक्श निगारी हुण मैं लफ्ज आख सकना बीबी आदी है तेरे ताज कनू तेरे ताज कनू ए खाक अफजल जिथ देंदियां रोज बहारी बीबी आदी सारे नारा मारो चाह यार हुणे हुणे तो बावे इम्तियाज शाह होना सारे मरे सो साईं तवज्जो है जिस जा सादात दा एहतराम करना उम्मतियां दा सादात दा एहतराम करना सुन्नत जनाब फिजा है जिस जा हसनैन दे कदमां दी होंदी है नक्श निगारी तेरे ताज कनू ए खाक अफजल जिथ देंदियां रोज बहारी बीबी यादिए नालैन बतूल ते मैं जावा वो मैडी गुजरी है उमर सारी फखर नाल फरमैंदन मैं कुत्तें जय आन सलाम करे दें दिती सईदा ओ सरदार एक सलवात पढ़ो कहां भला सारे इन बुलेंदे बुलेंदे चुप कर गए हो भाई एक रुबाई होर चलो थोड़ी तवज्जो नु भेज दियो
ਮੈਂ ਤਾਂ ਡਰ ਤੂੰ ਤੁਹਾਨੂੰ ਆਉਂਦਾ ਹੀ ਨਹੀਂ ਬਈ ਅੱਗੇ ਆ ਜਾਓ, ਮੈਂ ਤਾਂ ਮਹਿਸੂਸ ਨਾ ਕਰ ਬਣਿਆ ਆਖੀ, ਮੈਂ ਤਾਂ ਨਹੀਂ ਸੀ, ਮੇਰੀ ਸ਼ਾਇਦ ਔਕਾਤ ਹੀ ਨਹੀਂ ਕਿ ਮੈਂ ਤੁਹਾਨੂੰ ਆਖਾਂ ਅੱਗੇ ਆ ਜਾਓ, ਅਤੇ ਆ ਤਾਂ ਵੰਜਣਾ ਤੁਸੀਂ ਹੁਣ, ਕਿਉਂਕਿ ਬਾਬਾ ਇਮਤਿਆਜ਼ ਸਿੰਘ ਆਉਣਾ ਤੁਸੀਂ ਨਜ਼ਰ ਅੱਗੇ ਅਤੇ ਤਸ਼ਰੀਫ ਲਾਇਓ, ਮੁੜ ਤੁਸੀਂ ਵੱਜ ਕੇ ਆ ਸਕੋ, ਅਤੇ ਜੇ ਅਗਰ ਮੈਂ ਵੀ ਚ ਆਖਾਂ ਤਾਂ ਮਿਹਰਬਾਨੀ ਕਰੋ, ਚਾ ਮੈਂ ਤੁਹਾਨੂੰ ਦੂਸਰੀ ਰਵਾਇਤ ਸੁਣਾ ਦੇਣਾ, ਇੱਕ ਸਲਵਾਤ ਪੜ੍ਹੋ ਸਰਕਾਰ ਦੀ ਜ਼ਾਤ 'ਤੇ, ਮੇਰੀਆਂ ਗੱਲਾਂ ਤੋਂ ਨਾਰਾਜ਼ ਨਾ ਕਰੋ, ਮੈਂ ਖਰਾ ਜਿਹਾ ਨੌਕਰ ਹਾਂ ਸਾਦਾਤ, ਸਾਡੀ ਤਾਂ ਘੈਂ 'ਤੇ ਤੱਕ ਹੀ ਨਹੀਂ ਪਾਉਂਦੀ ਇਸ ਵਾਸਤੇ ਕਿ ਅਸੀਂ ਸ਼ਹੀਦਾਂ ਦੇ ਨੌਕਰ ਹੈ, ਹੈਂ, ਅਤੇ ਇਸ ਵਾਸਤੇ ਕਦੀ ਕਰੀ ਕਿੰਨੇ ਨਿਕਲ ਪੈਂਦੀਆਂ, ਅਤੇ ਨਾਰਾਜ਼ ਨਾ ਹੋਵੇ ਕਿ ਫਿਰ ਮੈਂ ਸਾਦਾਤ ਹੋ ਮੋਮਿਨੀਨ ਦੇ ਦਰ ਦਾ ਖਾਤਮਾ। ਪੁੱਛਿਆ ਰਸੂਲ ਕਰੀਮ ਨੇ ਫਿਜ਼ਾ ਧੀ ਕਦੀ ਵਤਨ ਯਾਦ ਆਏ, ਮੈਂ ਤਾਂ ਇੱਦੇ ਪੜ੍ਹਦਾ ਕਲਾ ਮੇਰਾ ਸਾਈਂ, ਬੰਦੇ ਭੈ ਭੈ ਰੁਪਏ 'ਤੇ ਬੈਠਣ, ਭਾਈ ਹੋਰ ਕੋਈ ਆਉਂਦਾ ਕਿ ਨਹੀਂ ਆਉਂਦਾ, ਹਾਲੇ ਤਾਈਂ ਮੈਂ ਜੋ ਜ਼ਿਕਰ ਕਰ ਰਿਹਾ ਕੰਮ ਤੋਂ ਸੁਣ ਤਾਂ ਲਵੋ। ਪੁੱਛਿਆ ਕਾਇਨਾਤ ਰਸੂਲ ਨੇ ਨਜ਼ਰ ਰਿਸਾਲਤ ਪਈ ਸਰਕਾਰ ਫਿਜ਼ਾ ਦੇ ਸਰ 'ਤੇ, ਫਰਮਾਇਆ ਫਿਜ਼ਾ ਧੀ ਕਦੀ ਵਤਨ ਯਾਦ ਆਏ, ਆਖਿਰ ਮੁਲਕ ਸ਼ਾਹੀ ਤਖ਼ਤ ਤੱਲੇ ਸਰਕਾਰ ਰਿਸਾਲਤ ਮੁਆਫ ਦੇ ਕਦਮਾਂ 'ਤੇ ਹੱਥ ਰੱਖ ਕੇ ਜਨਾਬ ਫਿਜ਼ਾ ਨੇ ਜਿਹੜੀ ਗੱਲ ਕੀਤੀ ਹੈ ਉਹ ਤੁਸੀਂ ਗਯੂਰ ਮੋਮਨਨ ਸੁਣਾਉਣਾ ਚਾਹੁੰਦਾ, ਉਹ ਬੇਟਾ ਗੱਲਾਂ ਨਹੀਂ ਕਰੀ, ਤਵੱਜੋ ਹੋਵੇ ਤਾਂ ਬੀਬੀ ਯਾਦੀਏ ਮੈਂ ਕੁਮਲ ਹਬਸ਼ ਦੀ ਸ਼ਾਹੀਦ ਬੁਲਵੈਂਦਾ ਹਰ ਅੰਦਾਜ਼ੇ, ਜਦੋਂ ਨਾਲ ਬਤੂਲ ਦੀਆਂ ਧੀਆਂ ਦੇ ਮੈਂ ਪੜ੍ਹਦੀਆਂ ਰੋਜ਼ ਨਮਾਜ਼, ਜਿਹਨਾਂ ਨਾਲ ਬਤੂਲ ਦੀਆਂ ਧੀਆਂ ਦੇ ਮੈਂ ਪੜ੍ਹਦੀਆਂ ਰੋਜ਼ ਨਮਾਜ਼, ਬੀਬੀ ਯਾਦੀਏ ਹਸਨੈਨ ਨੇ ਮੈਂ ਕੁਮਾਸ ਲਿਆ, ਇਹ ਕੋਈ ਥੋੜ੍ਹਾ ਨਹੀਂ ਏਜ਼ਾਜ਼, ਬਿਨ ਇਜ਼ਨ ਮੜੇ ਵਾਹ ਨਹੀਂ ਕਰ ਸੰਗਦਾ ਜਬਰੀਲ ਇਥੋਂ ਪਰਵਾਹ। ਜਿਓ ਹੁਣ ਇਹ ਗੁਰਬਾਈ ਚੁੱਕ ਸਤਾਵੀ ਪੰਜੀ ਗੁਜ਼ਰੀਏ, ਚੁੱਕ ਅੱਜ ਇਹ ਕੁੱਲ ਜਨਾਬੇ ਸਰਕਾਰ ਫਿਜ਼ਾ ਦਾ ਔਰ ਜਨਾਬੇ ਅਲੀ ਜ਼ੈਨੁਲਾਬਦੀਨ ਦਾ ਇਸ ਬਾਦਸ਼ਾਹ ਦੀ ਰੁਬਾਈ ਪੜ੍ਹਨਾ, ਅਤੇ ਇਹ ਰੁਬਾਈ ਮੈਂ ਖਸੂਸਨ ਬਾਬੇ ਇਮਤਿਆਜ਼ ਹੁਸੈਨ ਸ਼ਾਹ ਵਾਸਤੇ ਪੜ੍ਹਾਂ, ਇਹ ਦੁਆਨ ਤਾਂ ਮੈਂ ਹਰ ਵੇਲੇ ਸੁਣਾਉਂਦਾ ਰਹਿਵੈ ਨਾ, ਅੱਜ ਉਹਨਾਂ ਨੂੰ ਸੁਣਾਇਆ ਜੋ ਉਹਨਾਂ ਇਹ ਸੁਣੀ ਕਾਇ ਨਹੀਂ। ਬਾਬਾ ਜੀ ਤਵੱਜੋ ਕਰਾਇਆ ਤੁਹਾਡੀ ਗਣੇਸ਼ ਦਾ ਪੁੱਤਰਾ, ਹਾ ਆਲਮੇ ਮਲਕੂਤ ਪੇ ਆਬਿਦ ਕਾ ਮੁਸੱਲਾ, ਹਾ ਆਲਮੇ ਮਲਕੂਤ ਪੇ ਆਬਿਦ ਕਾ ਮੁਸੱਲਾ, ਬਾਬਾ ਜੀ ਠਹਿਰਾ ਜਹਾਂ ਸਜਾਦ ਵਹਾਂ ਠਹਿਰਾ ਮੁਅੱਲਾ, ਠਹਿਰਾ ਜਹਾਂ ਸਜਾਦ ਵਹਾਂ ਠਹਿਰਾ ਮੁਅੱਲਾ, ਸਜਾਦ ਕਾ ਅੱਲਾ ਸੇ ਅੱਲਾ ਸੇ ਵੋ ਕੁਰਬ ਹੈ ਵੱਲਾ, ਕਿ ਵਾਜਿਬ ਹੈ ਰਸੂਲੋਂ ਪੇ ਵੀ ਜਿਸ ਕਾ ਤਵੱਲਾ, ਹਾਏ ਹਾਏ ਵਾਜਿਬ ਹੈ ਰਸੂਲੋਂ ਪੇ ਵੀ ਜਿਸ ਕਾ
तवल्ला घर घर में इबला घर घर में मुसल्ले वो कभी आबाद ना होते। दुनिया में अगर सैयद सजाद ना हो घर घर में मुसल्ले वो मुसल्ले कभी आबाद न होते। दुनिया में अगर सैयद सजाद न हो घर घर में मुसल्ले वो दीन दा ठेकेदार मुसलमान घर घर में मुसल्ले कभी आबाद न होते। दुनिया में अगर सैयद सजाद न हो अदबिया कोई कैदी छुटे कैद कनू उंदी खुशी भी मने दनवीरे गिन कपड़े दर ते आबादी है वो जे हो सकाई हम शीर सैयदा दे असा प्यू पुत्रा दे बेवार सावां लथे श्याम दे विचिये जंजीरे खून रो क्या दे मैं कु अकबर कासम नजर नहीं आदे ताई रोंदा रात दे जाकरी कुरान है जी। अच्छा अदबिया कोई जमाने दी रीत है कैदी छुट्टियां उंदी खुशी मने दनवीर किन कपड़े दर ते आबादी है वो जे हो सकाई हम शीरे सैयदा दे असा प्यू पुत्रा दे बेवार सवांगू लथे श्याम दे विचे जंजीर खून रो क्या दे मैं कु अकबर का सम नजर नहीं आदे ताई रोंगा रात दे सारी जिंदगी अदब नाल जिक्र पाक कीतम ए जाकरी कुरान है इंदे खिलाफ ता नाम अदब है ਉਹ ਭੈਣ ਦੀ ਕਬਰ ਤੇ ਆਇਆ ਬੈਠਾ ਜਿਹੜੀ ਤਸਕੀਨ ਹੁਸੈਨ ਆਈ ਜਿਹੜੀ ਤਕਮੀਲ ਮਿਸ਼ਨ ਹੁਸੈਨ ਆਈ ਭੈਣ ਦੀ ਕਬਰ ਤੇ ਸਾਦਾਤ ਮੈਨੂੰ ਮਾਫ ਕਰਾਏ ਮੈਂ ਤੁਹਾਡੀ ਕਨੀਜ਼ ਦਾ ਪੁੱਤਰ ਹਾਂ ਭੈਣ ਦੀ ਕਬਰ ਤੇ ਹੱਥ ਰੱਖੀ ਬੈਠੇ ਸੈਯਦਾ ਦਾ ਤੇ ਦੀਏ दौर मैं शिमर तू किने आया मडे दर्दा दी गम खारे मडे हर दुख विच भाई वाल रहिए वो तड़ आबद शुक्र गुजो सैयदा दे जेड़े बच गए नी ओ मिलना नी अते खड़े नी वतान वो वतान तैयार है खून रो क्या
ਕਹਿ ਵੱਤ ਕਹਿ ਨਹੀਂ ਵੱਲਣਾ ਤੁਹਾਡੀ ਕਬਰ ਉੱਤੇ ਵੋ ਉੱਠੀ ਮਿਲ ਗਿਨ ਛੇਕੜੀ। ਇਹ ਗੁਜਰਾਤ ਬੜੀ ਤਿੱਖ ਸੁਣਦਾ ਹੈ, ਮੈਂ ਤਿੱਖ ਦਾ ਆਦਿ ਨਾ, ਬੱਚਿਆਂ ਨੂੰ ਹੀ ਪਤਾ ਲੱਗੇ ਸਾਰੇ ਮੁਕਾਣ ਦੇ ਬਣਾਏ ਬੈਠੇ ਹੋ, ਕਬਰ ਹਲ ਗਈਏ ਹੌਲੇ ਹੌਲੇ ਕਵਾਜ਼ ਆਈਏ ਸੱਯਦ ਜ਼ਾਦਾ, ਉਹ ਜਿਹੜੀ ਆਵਾਜ਼ ਆਈਏ ਉਸ ਬੀਬੀ ਦੀ ਆਵਾਜ਼ ਆਈਏ ਜਿਹੜੀ ਪੁੱਛਦੀ ਆਈ ਸਜਾਦ ਕੈਦਾਂ ਕਦਾਂ ਛੂ ਜਿਹੜੀ ਆਦੀ ਆਈ ਸਜਾਦ ਕਿਆ ਸ਼ਾਮ ਚਵਾ ਨਹੀਂ ਗੁਲਦੀ ਪਰਮਾਵੇਂ ਨਾ ਗੁਲਦੀ ਹੈ ਲੇਕਿਨ ਜਿੱਥਾਂ ਅਸਾਂ ਕਹਿਦਾ ਸਾਨੂੰ ਨਹੀਂ ਲੱਗਦੀ। ਭੈਣ ਦੀ ਕਬਰ ਤਿਆਦਾ ਬੈਠਾ ਮੇਰੀਆਂ ਕੈਦਾਂ ਛੁੱਟੀਆਂ ਤੈਂ ਨਾ ਡਿੱਟੀਆਂ ਬੀਬੀ ਆਦੀਆਂ ਜਿਹੜੇ ਦਿਲ ਤੂੰ ਸਿਮਰ ਤੂੰ ਖਿਨਾ ਉਹ ਮੈਂ ਪਾਵਣ ਨਹੀਂ ਹੈ ਚਾਈਵਾ ਜੇ ਮਿਲ ਗਈ ਏ ਚੋਲਾ ਅਲੀ ਅਸਗਰ ਦਾ ਵਾ ਮੜੀ ਕਬਰ ਦੇ ਵਿੱਚ ਦਫਨਾਈ ਵਾਂਝ ਆਵਾਜ਼ ਆਈਏ ਮੈਂ ਕੁਝ ਨਾ ਮੰਗਦੀ ਸ਼ਾਲਾ ਬਾਕਿਰ ਜੀਵੀ ਇਹਸਾਨ ਉਜੜੀ ਤੇ ਲਾਈ ਵਾਂਝ ਆਵਾਜ਼ ਆਈਏ ਮੱਤਾ ਸ਼ਿਮਾਰਾਵੇ ਮੜੀ ਕਬਰ ਉੱਤੇ ਵਾ ਅੱਜ ਆਪ ਨੇ ਬਿਸਮਿਲਾ ਮੈਂ ਨੌਕਰ ਮੈਂ ਬਿਸਮਿਲਾ ਮੇਰੀ ਮਜਾਲ ਆਵਾਜ਼ ਆਈਏ ਜਿਹੜੇ ਦੌਰਾਂ ਤੂੰ ਸ਼ਿਮਾਰ ਤੂੰ ਕਹਿੰਦਿਆ ਉਹ ਮੈਂ ਭਾਵਣ ਨਹੀਂ ਹੈ ਚਾਈਵਲ ਜੇ ਮਿਲ ਗਈ ਏ ਚੋਲਾ ਅਲੀ ਅਸ ਕਰਦਾ ਮੜੀ ਕਬਰ ਦਫਨਾਈ ਵਾਂਝ ਆਵਾਜ਼ ਆਈਏ ਮੈਂ ਕੁਝ ਨਹੀਂ ਮੰਗਦੀ ਸ਼ਾਲਾ ਬਾਕਿਰ ਜੀਵੀ ਇਹਸਾਨ ਉਜੜੀ ਤੇ ਲਾਈ ਵਾਲ ਮਤ ਸ਼ਿਮਾਰ ਆਵੇ ਮੜੀ ਕਬਰ ਉੱਤੇ ਹੋ ਅੱਜ ਆਪ ਨਿਸ਼ਾਨ ਮਿਟਾਈ ਆਵਾਜ਼ ਆਈਏ ਵੀਰਣੋ ਮੁਸਲਮਾਨ ਸਾਡੀਆਂ ਕਬਰਾਂ ਦੇ ਵੈਰੀਏ